नमस्कार, हलचल में आपका स्वागत है। सबसे पहले नजर डालते हैं अपने शहर और आसपास की हलचल पर। अमृतसर के शहीद उधम सिंह नगर में एक नौजवान पर कुछ लोगों ने तेज धार हथियारों से किया हमला, हुई मौत। अमृतसर में एक निजी स्कूल में 9वीं कक्षा के छात्र ने 5 वर्षीय छात्र का किया शारीरिक शोषण, पुलिस ने मौके पर पहुंचकर जांच की शुरू। अखिल भारतीय दलित सेवा समिति की ओर से श्री गुरु रविदास जी महाराज के 647वें प्रकाश पर्व पर 5वें वार्षिक मेले का किया गया आयोजन। और अब हलचल विस्तार से। अमृतसर में गुंडागर्दी की वारदातें लगातार बढ़ती ही जा रही हैं, जिसके चलते अमृतसर की ग्वाल मंडी इलाके में एक नौजवान को गोली मारकर जख्मी कर दिया गया। तो वहीं देर रात शहीद उधम सिंह नगर की गली नंबर 5 में एक नौजवान पर तेजधार हथियारों से हमला कर उसे मौत के घाट उतार दिया गया। इस मौके पर पीड़ित परिवार ने मीडिया को जानकारी देते हुए कहा कि छोटा राजन नामक एक नौजवान व उसका परिवार सरेआम नशा बेचने का काम करते हैं, जिसके चलते उनके भाई पर उक्त लोगों ने नशा बेचने का गलत इल्जाम लगाया था, जिसके चलते उनके भाई ने अपने घर के बाहर सीसीटीवी कैमरे लगा दिए थे, जिस कारण छोटा राजन व उसका परिवार उनके परिवार के साथ रंजिश रखता था और आए दिन विवाद करते थे। इसी के चलते उनकी ओर से तेजधार हथियारों से उनके पिता पर हमला किया गया, जिसके बाद उसका भाई अपने पिता को लेकर पुलिस प्रशासन के पास पहुंचा। पुलिस ने उन्हें सिविल अस्पताल में भेजा, जहां पर छोटा राजन व उसके पारिवारिक सदस्य भी पीछे पीछे पहुंच गए और उसके भाई पर तेजधार हथियारों से हमला कर उसे मौत के घाट उतार दिया और वहां से फरार हो गए। उन्होंने कहा कि ये सारा घटनाक्रम पुलिस प्रशासन के सामने ही हुआ है। वहीं जब इस संबंधी पुलिस अधिकारी से बात की गई तो उन्होंने कहा कि ये लड़ाई न्यू शहीद उधम सिंह नगर की गली नंबर 5 में हुई है और जख्मी नौजवान को सिविल अस्पताल में लाया गया था, जहां उसकी मौत हो गई। उन्होंने शव को कब्जे में लेकर आगे की कार्रवाई शुरू कर दी है। अमृतसर से हलचल के लिए सुनील खोसला की रिपोर्ट। ਇੱਥੇ ਲੜਾਈ ਹੋਈ ਸ਼ਹੀਦ ਊਧਮ ਸਿੰਘ ਨਗਰ, ਉੱਥੇ ਲੜਾਈ ਹੋਈ ਤੇ ਇੱਥੇ ਆਏ ਸੀਗੇ ਤੇ ਇਹਨਾਂ ਦੀ ਚੋਟ ਲੱਗੀ ਹੋਈ ਸੀਗੀ, ਇੰਟਰਨਲ ਇੰਜਰੀ ਸੀਗੀ, ਇੱਥੇ ਆ ਕੇ ਉਹਨਾਂ ਦੀ ਡੈਥ ਹੋ ਗਈ। ਸਰ ਕਹਿ ਰਹੇ, ਉਹਨਾਂ ਦਾ ਪਰਿਵਾਰ ਕਹਿ ਰਿਹਾ ਕਿ ਨਾ ਇੱਥੇ ਆ ਖੰਜਰ ਮਾਰਿਆ ਗਿਆ। ਇੱਥੇ ਕੁਛ ਨਹੀਂ, ਆਪਾਂ ਸਾਡੇ ਗਾਰਡ ਇੱਥੇ ਲੱਗੀ ਹੋਈ, ਸਾਰੇ ਆਲੇ ਦੁਆਲੇ ਤੋਂ ਪਤਾ ਕੀਤਾ, ਇੱਥੇ ਕੋਈ ਲੜਾਈ ਨਹੀਂ ਹੋਈ। ਨਹੀਂ, ਲੋਕ ਕਹਿ ਰਹੇ ਕਿ ਨਾ ਸਰ ਇੱਥੋਂ ਭੱਜ ਗਿਆ। ਲੋਕ ਕੋਈ ਨਹੀਂ ਭੱਜ ਕੇ ਗਿਆ, ਆਪਾਂ ਚੈੱਕ ਕਰ ਲਏ। ਭਾਜੀ ਇਹ ਗੱਲ ਹੋਈ ਸੀਗੀ ਕਿ ਇਹਨਾਂ ਦੀ ਇਹ ਕਰਦਾ ਵਾ ਗਲਤ ਕੰਮ ਦਾ, ਤੇ ਗਲਤ ਕੰਮ ਕਰਦਾ ਵਾ ਤੇ ਅਸੀਂ ਆਪਣੀ ਸੇਫਟੀ ਲਈ ਕੈਮਰੇ ਲਵਾਏ ਨੇ। ਸਾਡੇ ਦੇ ਨਾਲ ਆਉਂਦਾ ਵਾ ਕਿ ਤੁਸੀਂ ਗਲਤ ਕੰਮ ਕਰਦੇ ਜੇ, ਅਸੀਂ ਆਪਣੀ ਸੇਫਟੀ ਲਈ ਕੈਮਰੇ ਲਵਾਏ ਨੇ ਤੇ ਆ ਕੇ ਖੁੰਦਕ 'ਚ ਕਹਿੰਦਾ ਵਾ ਕਿ ਕੋਈ ਗੱਲ ਨਹੀਂ ਮੈਂ ਤੈਨੂੰ ਮਾਰ ਦੇਣਾ ਵਾ। ਰਾਜਨ ਕਹਿੰਦਾ ਵਾ, ਛੋਟਾ ਰਾਜਨ ਕਾਕਾ ਵਾ ਤੇ ਉਹਦੀ ਮਾਂ ਕੀ ਨਾਂ, ਮਾਤਾ ਕੀ ਨਾਂ ਵਾ? ਸੁਨੀਤਾ ਰਾਣੀ। ਸੁਨੀਤਾ ਰਾਣੀ ਉਹਦੀ ਮਾਂ ਦਾ ਨਾਂ ਹੈਗਾ। ਮੇਰਾ ਭਰਾ ਅੰਦਰ ਮਾਰਤਾ ਛੋਟੇ ਰਾਜਨ ਨੇ। ਨਹੀਂ ਨਹੀਂ, ਦੁਸ਼ਮਣ ਕਾਹਦੀ ਸਾਡੀ, ਉਹ ਚਿੱਟਾ ਵੇਚਦਾ ਸੀ ਛੋਟਾ ਰਾਜਨ ਦੇ ਨਾਲ ਕਾਕਾ ਸੁਨੀਤਾ ਰਾਣੀ। ਨਿਊ ਸ਼ਹੀਦ ਊਧਮ ਸਿੰਘ ਨਗਰ ਗਲੀ ਨੰਬਰ 5 ਰੋਜੀ ਮਾਡਲ ਦੇ ਲਾਗੇ। ਛੁਰੀਆਂ ਮਾਰ ਜਾਂਦੇ ਆ, ਸਮਾਂ ਲੱਗੀ ਲੱਗੀ, ਪੁਲਿਸ ਵਾਲੇ ਕੋਲ ਖਲੋਤੇ ਆ, ਪੁਲਿਸ ਵਾਲੇ ਆਰਾਮ ਨਾਲ ਮਿਆਨ ਕਹਿ ਰਹੇ ਅਸੀਂ ਤਾਂ ਕੁਝ ਵੇਖਿਆ ਹੀ ਨਹੀਂ।
ਇਹ ਤਾਂ ਸਾਫ ਮੁਕਰੀ ਜਾਂਦੇ, ਇੱਥੇ ਕੈਮਰੇ ਲੱਗੇ, ਲੋਕੇਸ਼ਨ ਕਢਾਓ, ਸਾਰਾ ਕੁਝ ਵੇਖੋ, ਇੱਥੇ ਪਤਾ ਲੱਗ ਜੂਗਾ ਹੁਣ ਹੋਸਪਿਟਲ ਦੇ ਅੰਦਰ ਆ ਕੇ ਮਾਰਦਾ ਭਾਜੀ ਗੇਟ ਦੇ ਉੱਤੇ ਪੁਲਿਸ ਵਾਲੇ, ਵੇਖੋ ਜੀ ਗੇਟ ਤੇ ਪੁਲਿਸ ਵਾਲੇ ਖਲੋਤੇ ਹੁੰਦੇ ਸਿਵਲ ਹੋਸਪਿਟਲ ਦੇ ਬਾਹਰ, ਮੈਂ ਤੇ ਹੁਣ ਨਵਾਂ ਨਹੀਂ ਆਣ ਲੱਗਾ, ਬੜੀ ਪੁਰਾਣਾ ਆ ਰਿਹਾ, ਸਮਾਂ ਲੱਗੀ ਲੱਗੀ, ਇਹ ਕਿਹੜਾ ਕੰਮ ਇਹਨਾਂ ਨੇ ਕੀਤੇ ਆ, ਜੇ ਪੁਲਿਸ ਹੀ ਮੁਕਰ ਜੂ ਆਪਣੇ ਦੇ ਤੇ ਆਮ ਬੰਦਾ ਕੀ ਕਰ ਲੂਗਾ ਭਾਜੀ, ਝਗੜਾ ਉੱਥੇ ਪਹਿਲਾਂ ਝਗੜਾ ਕਿਤੇ ਹੋ ਰਿਹਾ, ਝਗੜਾ ਘਰ ਹੋਇਆ ਉਹਨਾਂ ਦੇ, ਉਹਦੇ ਪਿਓ ਦੇ ਦਾਤਰ ਵੱਜਿਆ ਵਾ। अमृतसर के मजीठा रोड बाईपास पर स्थित एक निजी स्कूल में 5 वर्षीय छात्रा के साथ शारीरिक शोषण का मामला सामने आया है। जांच में ये बात सामने आई है कि शारीरिक शोषण करने वाला विद्यार्थी कोई और नहीं बल्कि उसी स्कूल का 9वीं कक्षा का 17 वर्षीय लड़का है। जब इस बच्ची ने अपने घर जाकर पारिवारिक सदस्यों को इस संबंधी बताया तो उन्होंने स्कूल में आकर जमकर हंगामा शुरू कर दिया। इस दौरान स्कूल प्रिंसिपल द्वारा मौके की नजाकत को देखते हुए उक्त विद्यार्थी को स्कूल के कमरे में बंद कर दिया गया और इसकी सूचना पुलिस प्रशासन को दी गई, जिसके बाद पुलिस अधिकारियों ने मौके पर पहुंचकर किसी तरह स्थिति को शांत करवाया। तो वहीं पारिवारिक सदस्यों और इलाका वासियों की ओर से स्कूल के अंदर और बाहर जमकर हंगामा किया गया और स्कूल में तोड़फोड़ भी की गई। इस दौरान बड़ी मुश्किल से पुलिस कर्मचारियों और मीडिया कर्मियों ने अपनी जान बचाई। इस दौरान पुलिस प्रशासन द्वारा मुस्तैदी दिखाते हुए स्कूल में पढ़ रहे छोटे बच्चों और अध्यापकों को बाहर निकाला गया। तो वहीं इस दौरान लोग इतने गुस्से में थे कि उनकी ओर से उक्त लड़के के पारिवारिक सदस्यों के सिगरेट बीड़ी के खोखे को बुरी तरह से तोड़ दिया गया और सारा सामान साथ लगते गंदे नाले में फेंक दिया गया। लड़की के पारिवारिक सदस्यों की मांग थी कि उक्त लड़के को उनके हवाले किया जाए, जिसके बाद पुलिस ने और फोर्स लगाकर लड़के को बड़ी मुश्किल से स्कूल में से बाहर निकाला और पुलिस थाना में ले जाया गया। तो वहीं पीड़ित लड़की के परिवार ने प्रशासन से इंसाफ की गुहार लगाई है। इस मौके पर ACP वरिंदर खोसा ने बताया कि आरोपी लड़के को काबू कर लिया गया है। लड़की के पारिवारिक सदस्यों के बयानों के आधार पर बनती कार्रवाई की जाएगी और लड़की का मेडिकल करवाया जाएगा। अमृतसर से हलचल के लिए सुनील खोसला की रिपोर्ट। अज जी मजीठा रोड बाईपास से जो रत्रा पब्लिक स्कूल है उत्थे सानू 26 तरीक नूं 1 बजे करीब इनफॉर्मेशन मिली सी कि 5 साल की लड़की दे नाल कोई दुष्कर्म होया वा, जिस तो बाद इत्थे असीं मौके ते आए हां। सब इंस्पैक्टर लेडी सब इंस्पैक्टर नूं बुलाया गया वा ते लड़की की स्टेटमेंट लिखी जा रही है। स्टेटमेंट दे विच जो कि उसने वालों दोष 16 साल दे इस स्कूल दे लड़के ते लगाया जा रहा वा उसनूं भी एप्रीहेंड किया गया वा। जो भी स्टेटमेंट लड़की लिखवाउंदी उसके मुताबिक कार्रवाई की जाएगी। बिल्कुल जी, लड़का भी इस स्कूल का स्टूडेंट है जिसकी उम्र करीब 16 साल आती है, वो 9th क्लास पढ़ता है। नहीं, CCTV हजे चेक कर रहे हैं, बट इंसीडेंट फ्राइडे दसिया जा रहा है, सो 3 दिन पुराना इंसीडेंट है। बिल्कुल जी, उन्होंने समझाया जा रहा है कोई यही कोई गल नहीं है, जो भी लड़की की स्टेटमेंट होगी उसके मुताबिक सख्त कार्रवाई लड़के के खिलाफ की जा रही है। बिल्कुल जी, पर्चा दर्ज करने तो बाद इमीडिएटली 24 घंटे के मेडिकल सर। मजीठा रोड बाईपास रामनगर कलोनी, मेरा नाम करमवीर आ। गल यह हुई है 8 साल की बच्ची आ, ये ना शुक्रवार एक गलत काम होया आ, पर लड़की ने अज दसा भी अज कहती मैं स्कूल नहीं जाना कि एक लड़के ने मेरे ना इदा का गलत कर्म किया। ਜਦੋਂ ਇੱਦਾਂ ਦਾ ਗਲਤ ਕਰਮ ਕੀਤਾ ਪਤਾ ਲੱਗਾ, ਫਿਰ ਸਾਰੇ ਲੋਕ ਇੱਕ ਦੂਜੇ ਨੂੰ ਦੱਸ ਕੇ ਇੱਥੇ ਇਕੱਠੇ ਹੋਏ ਆ। ਲੇਕਿਨ ਅੱਜ 2.5 ਘੰਟੇ ਹੋ ਚੱਲੇ ਆ, ਸਕੂਲ ਦੇ ਪ੍ਰਿੰਸੀਪਲ ਨੇ ਤਾਲਾ ਲਗਾ ਕੇ ਉਹਨੂੰ ਅੰਦਰ ਬੰਦ ਕੀਤਾ। 1.5 ਘੰਟੇ ਬਾਅਦ ਪੁਲਿਸ ਆਈ ਆ, ਪੁਲਿਸ ਨੇ ਵੀ ਸਾਨੂੰ ਉਹਨੂੰ ਮਤਲਬ ਕਿ ਸਾਡੇ ਹਵਾਲੇ ਉਹਨੂੰ ਹੱਥ ਨਹੀਂ ਲੰਘ ਦਿੱਤਾ, ਕਿਉਂ ਸਾਡਾ ਰੋਸ ਆ ਕਿ ਉਹ ਬੰਦਾ ਕਮ ਸੇ ਕਮ ਜਿਹਨੇ ਇੰਨਾ ਗਲਤ ਕੰਮ ਕੀਤਾ ਆ ਜਨਤਾ ਦੇ ਵਿੱਚੋਂ ਚੰਗੀ ਤਰ੍ਹਾਂ ਦੀ ਮਾਰ ਪਿਟਾਈ ਹੋ ਕੇ ਜਾਂਦੀ ਉਹਨੂੰ ਪਤਾ ਚੱਲਦਾ।
अखिल भारतीय दलित सेवा समिति की ओर से श्री गुरु रविदास जी महाराज जी के 647वें प्रकाश पर्व के उपलक्ष्य में पांचवां वार्षिक मेला श्री गुरु रविदास कम्युनिटी हॉल बाबू जगजीवन राम चौक बस्ती दानिशमंदा जालंधर में बड़ी ही धूमधाम एवं श्रद्धाभाव से विधायक शीतल अंगुराल और समिति के राष्ट्रीय प्रधान राजन अंगुराल की अध्यक्षता में करवाया गया, जिसमें प्रसिद्ध पंजाबी गायक मास्टर सलीम और सनी मित्तल ने श्री गुरु रविदास जी की महिमा का गुणगान कर उपस्थित संगत को जुड़ने पर विवश कर दिया। इस मौके पर दैनिक सवेरा के मुख्य संपादक शीतल विज, सांसद सुशील रिंकू, कैबिनेट मंत्री बलकार सिंह, कैबिनेट मंत्री ब्रह्मशंकर जिम्पा, विधायक रमन अरोड़ा, पूर्व चेयरमैन विजय सांपला, पूर्व विधायक पवन कुमार टीनू, चेयरपर्सन राजविंदर कौर थ्याड़ा, आप नेता दिनेश ढल ने विशेष रूप से उपस्थित होकर सभी संगतों को इस शुभ दिन की शुभकामनाएं दी। इस मौके पर संत समाज ने भी विशेष रूप से उपस्थित होकर उपस्थित संगतों का मार्गदर्शन किया। इस अवसर पर चेयरमैन सुनील मट्टू, तिलक खिंदर, लाली अंगुराल, सुखमन सिंह राजपाल, बंटू सारंगल, पंकज चड्डा, प्रदीप खुल्लर, रविंदर मुन्ना, परमिंदर सिंह ढींडसा, सतपाल पाला, राकेश लोच, सुरेंद्र चौधरी, सुभाष गोरिया, हर्ष डालिया, डॉक्टर मनीष कलरूपिया, कमल कुमार सहित असंख्य संगत भी मौजूद रही। जालंधर से हलचल के लिए कैमरामैन नवीन की रिपोर्ट। आज जिन्हों का प्यार संत समाज जिन्हों करके असि सारे लोग इस समाज के अज जो अच्छाई के उत्ते चल रहे हैं, क्योंकि कुछ ना कुछ सीखने वालों को मिलता है, उन्होंने सारे संत समाज का जो मेरे उत्ते मेरे परिवार उत्ते इस कमेटी उत्ते जो योगदान है, मैं सारे संत समाज के चरणों च नमन करदा। अपन सारिया इस्त्री साहबान मेरिया मावं मेरिया भैन जो वक् वक् मंदिरों तो आई हैं कमेटियां, क्योंकि पूरा 365 दिन मंत्री साहब पूरा साल लोगों के घर कीर्तन करने, ये इस्त्री सभा की बहुत बड़ी कुर्बानी है। जिन्हें भी साढ़े इतने मंदिर है उन्होंने मैं 365 दिन घर घर जाके कीर्तन करना, रुपया रुपया इकट्ठा करना। अज जो भव्य मंदिर बने हैं, जो सुंदर बने हैं, वो सारी की सारी देन ये इस्त्री सभा की है। इतने मेले को नजदीक लैके इन्ना के धन्यवाद बस्तियां लोगों का किया कि 5-6 दिन सारे लोग बच्चों समेत इस मेले का आनंद ले पाते हैं। ये सारी की सारी जी देन है इस कमेटी और थोड़ा प्यार है। इस करके मैं फिर एक बार सारिया कमेटियां का मैं नाम नहीं लै सकिया, सारे राजनीतिक पार्टियां के आगू करा दा, मैं अपने वालों अपने परिवार को धन्यवाद करदा। तुम इन्ना प्यार देंगे हो, इन्ना के आशीर्वाद देंगे हो कि जिन्ना के मैं थोड़ा धन्यवाद करा उन्ना थोड़ा है। तो गुरु महाराज के चरणों च मैं यही अरदास करांगा कि सारे चढ़दी कला च रहन, खुश रहन, क्योंकि गुरु महाराज ने उत्ते कृपा बनाई रखे। पर जिस दिन मैं ये मेला करवाने की मैं शुरुआत रखी सी, मंत्री साहब मैनू दो जनिया ने मेरा संयोग किया, बाऊ मदन लाल खिंदर जी और बाऊ गुलजारी लाल सरंगल जी। अज उन्होंने छोटे भाई तिलक खिंदर जी बैठे है। मेरे को शक्ति भी नहीं सी इन्नी, पैसे मेरे को ताकत भी नहीं सी इन्नी कि मैं मेला ये करवा सकता, पर उन्होंने मेरे बुजुर्गों ने बाऊ गुलजारी लाल सरंगल और मदन लाल खिंदर जी ने मेरी पिट इन्नी थपकाई, पुत्र घबराई ना। ये जिहड़ा मेले की अज किड्डी वड्डी जिहड़ी रौनक है, ये उन्होंने आशीर्वाद मेरे उत्ते है। गुरु महाराज इन्हां दे उत्ते कृपा बनाई रखे, चढ़दी कला च रखे। इन्ना ही कहिंदा होया मैं फिर एक बार सारिआं दा धन्नवाद करदा। खुद परमात्मा रूप दे विच उस वक्त की जरूरत के मुताबिक इस धरा ते खुद आए और 647वां प्रकाश उत्सव जिहड़ा है
ਸਾਰੇ ਹੀ ਸੰਸਾਰ ਦੇ ਵਿੱਚ, ਖਾਸ ਤੌਰ ਤੇ ਮੈਂ ਕਹਿ ਸਕਦਾ ਸਾਡੇ ਦੁਆਬੇ ਦੇ ਵਿੱਚ ਤਾਂ ਬਹੁਤ ਉਤਸ਼ਾਹ ਨਾਲ ਮਨਾਇਆ ਜਾਂਦਾ। ਕੱਲ ਸ਼੍ਰੀ ਖੁਰਾਲਗੜ੍ਹ ਸਾਹਿਬ ਦੇ ਵਿੱਚ ਬਹੁਤ ਹੀ ਮਾਣਯੋਗ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਇਸ ਸ਼ੁਭ ਮੌਕੇ ਤੇ ਜਿਹੜਾ ਉੱਥੇ ਬਹੁਤ ਬੜੀ ਉਸਾਰੀ, ਮੈਂ ਕਹਿ ਸਕਦਾ ਨੌਰਥ ਇੰਡੀਆ ਦੇ ਵਿੱਚ ਕੋਈ ਇੱਦਾਂ ਦਾ ਥੋੜਾ ਔਰ ਅਸਥਾਨ ਨਹੀਂ ਹੋਣਾ ਜਿਹੜਾ ਉੱਥੇ ਉਸਾਰੀ ਹੋ ਰਹੀ ਹੈ। ਤਕਰੀਬਨ 1 ਅਰਬ 25 ਕਰੋੜ ਰੁਪਏ ਦੀ ਲਾਗਤ ਨਾਲ ਬਹੁਤ ਹੀ ਖੂਬਸੂਰਤ ਅਸਥਾਨ ਜਿਹੜੀ ਮੀਨਾਰ ਬਣਾ ਰਹੇ ਆ ਉੱਥੇ ਉਹਨਾਂ ਦੇ ਮਹਾਰਾਜ ਦੇ ਯਾਦ ਦੇ ਵਿੱਚ। ਉਹ ਇੱਕ ਐਸਾ ਸਥਾਨ ਹੈ ਜਿਹੜਾ ਆਪਣੇ ਆਪ ਦੇ ਵਿੱਚ ਇੱਕ ਮਿਸਾਲ ਬਣੇਗਾ। ਸ਼ੀਤਲ ਵਿੱਚ ਜੀ ਜਿਹੜੇ ਤੁਹਾਡੇ ਜਲੰਧਰ ਜਿਹੜਾ ਦੇਵੀ ਤਲਾਬ ਅਸਥਾਨ ਹੈ ਉਹ ਸਾਡੇ, ਮੈਂ ਕਹਿ ਸਕਦਾ ਉਹ ਵੀ ਨੌਰਥ ਇੰਡੀਆ ਦੇ ਵਿੱਚ ਇੱਕ ਬਹੁਤ ਵੱਡੀ ਦੇਣ ਹੈ ਇਹਨਾਂ ਦੀ। ਔਰ ਜਿੱਥੇ ਉੱਥੇ ਦੇਣ ਹੈ ਉੱਥੇ ਪਾਰਟੀ ਨੂੰ ਬੜੀ ਵੱਡੀ ਦੇਣ ਹੈ ਇਹਨਾਂ ਦੀ। ਸਾਨੂੰ ਸ਼ੁਰੂ ਤੋਂ ਲੈ ਕੇ ਆਸ਼ੀਰਵਾਦ ਜਦੋਂ ਅਸੀਂ ਪਾਰਟੀ ਮੈਂ ਵੀ ਜੁਆਇਨ ਕੀਤੀ ਸੀ, ਇਹਨਾਂ ਨੇ ਭੈਣ ਥਿਆੜਾ ਨੇ ਇਹ ਸਾਰਿਆਂ ਨੇ ਸਾਥੀਆਂ ਨੇ ਦਿੱਤਾ। ਔਰ ਮੈਂ ਧੰਨਵਾਦ ਕਰਦਾ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ, ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ, ਡਾਕਟਰ ਸੰਦੀਪ ਪਾਠਕ ਜੀ ਦਾ, ਉਹਨਾਂ ਦੀ ਸਾਰੀ ਟੀਮ ਦਾ ਕਿ ਉਹਨਾਂ ਨੇ ਇਹ ਜਿਹੜਾ ਸਾਨੂੰ ਜਿਹੜੀ ਸੇਵਾ ਦਿੱਤੀ ਹੈ ਪੰਜਾਬ ਦੇ ਲੋਕਾਂ ਦੇ ਲਈ, ਉਹ ਅਸੀਂ ਦਿਨ ਰਾਤ ਰਲ ਕੇ ਸਾਰੇ ਸਾਥੀ ਕੈਬਨਿਟ ਦੇ ਸਾਰੇ MLA ਸਾਹਿਬਾਨ, ਸਾਰੇ ਹੀ ਪਾਰਟੀ ਦੇ ਵਲੰਟੀਅਰ ਸਾਹਿਬਾਨ, ਅਹੁਦੇਦਾਰ ਸਾਹਿਬਾਨ, ਚੇਅਰਮੈਨ ਸਾਹਿਬ ਦਿਨ ਰਾਤ ਕਰ ਰਹੇ ਹਾਂ। ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੇ ਸੈਕੂਲਰ ਸੋਚ ਦੀ ਗੱਲ ਕੀਤੀ, ਸੈਕੂਲਰਿਜ਼ਮ ਦੀ ਗੱਲ ਕੀਤੀ, ਹਮੇਸ਼ਾ ਆਪਾਂ ਨੂੰ ਉਹਨਾਂ ਦੀਆਂ ਟੀਚਿੰਗਸ ਨੂੰ ਫੋਲੋ ਕਰਨਾ ਚਾਹੀਦਾ ਹੈ ਔਰ ਸਮੁੱਚੇ ਭਾਈਚਾਰੇ ਆਪਾਂ ਸਭ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ। ਸੋ ਇਸਦੇ ਨਾਲ ਨਾਲ ਡਾਕਟਰ ਬਾਬਾ ਸਾਹਿਬ ਅੰਬੇਦਕਰ ਜੀ ਜੋ ਦੁਨੀਆਂ ਦੇ ਜੋ ਦੇਸ਼ ਦੇ ਸਭ ਤੋਂ ਵੱਧ ਪੜ੍ਹੇ ਲਿਖੇ ਇਨਸਾਨ ਸੀ, ਦੇਸ਼ ਦੇ ਪਹਿਲੇ ਲਾਅ ਮਿਨਿਸਟਰ ਸੀ, ਅਨੇਕਾਂ PhD ਡਿਗਰੀਆਂ ਪਾਸ ਕੀਤੀਆਂ ਸੀ, ਉਹਨਾਂ ਨੇ ਦੇਸ਼ ਦੇ ਸੰਵਿਧਾਨ ਨੂੰ ਕੌਂਸਟਿਟਿਊਟ ਕੀਤਾ, ਦੇਸ਼ ਦੇ ਸੰਵਿਧਾਨ ਨੂੰ ਬਣਾਇਆ। ਸੋ ਇਹਨਾਂ ਨੇ ਗੱਲ ਕੀਤੀ ਹੈ ਔਰ ਮੈਂ ਥੋੜ੍ਹਾ 31 ਮਾਰਚ ਤੋਂ ਨਵਾਂ ਜਿਹੜਾ ਬਜਟ ਇਹ ਸ਼ੁਰੂ ਹੋਵੇਗਾ ਸੈਸ਼ਨ ਦੇ ਦੌਰਾਨ ਹੋਵੇਗਾ ਬਜਟ ਪਾਸ, ਤੋਂ ਨਵੇਂ ਜਿਹੜੇ ਫੰਡਸ ਆਉਣਗੇ ਉਸ ਦੇ ਵਿੱਚੋਂ 10 ਲੱਖ ਰੁਪਇਆ ਡਿਸਕ੍ਰੀਸ਼ਨਰੀ ਫੰਡ ਦੇ ਵਿੱਚੋਂ ਜਿਹੜਾ ਕਮਿਊਨਿਟੀ ਹੈਲਥ ਵਾਸਤੇ ਦਿਆਂਗਾ। ਔਰ ਜਿਹੜਾ ਗੇਟ ਯਾਦਗਾਰੀ ਗੇਟ ਇਹ ਬਣਾਉਣਾ ਚਾਹੁੰਦੇ ਆ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੇਰੇ ਕੋਲ ਸਿਰਫ ਤੇ ਸਿਰਫ 25 ਦਿਨ ਪਹਿਲਾਂ ਸਾਡੇ ਬੂਟਾ ਮੰਡੀ ਤੋਂ ਸਾਥੀ ਆਏ, ਉਹਨਾਂ ਨੇ ਮੈਨੂੰ ਕਿਹਾ ਕਿ ਜਿਹੜਾ ਡਾਕਟਰ ਬਾਬਾ ਸਾਹਿਬ ਅੰਬੇਦਕਰ ਜੀ ਦੇ ਨਾਂ ਤੇ ਪਾਰਕ ਬਣੀ ਹੈ ਬੂਟਾ ਮੰਡੀ ਦੇ ਵਿੱਚ, ਕਹਿੰਦੇ ਉਸਦੀ ਹਾਲਤ ਬਹੁਤ ਖਸਤਾ ਹੈ, ਸੜਕਾਂ ਟੁੱਟ ਗਿਆ, ਪਲਾਂਟੇਸ਼ਨ ਨਹੀਂ ਠੀਕ ਹੈਗੀ, ਦਰਖਤ ਨਹੀਂ, ਮਾਲੀ ਨਹੀਂ ਆਉਂਦਾ, ਸੰਤ ਸਮਾਜ ਬੈਠਾ, ਵੈਲਕਮ, ਉਹ ਥੋੜ੍ਹਾ ਆਸ਼ੀਰਵਾਦ ਸਾਨੂੰ ਸਾਰਿਆਂ ਨੂੰ। ਔਰ ਇਮੀਡੀਏਟਲੀ ਮੈਂ 15 ਮਿੰਟ ਦੇ ਵਿੱਚ ਡਾਕਟਰ ਬਾਬਾ ਸਾਹਿਬ ਅੰਬੇਦਕਰ ਜੀ ਪਾਰਕ ਦੇ ਵਿੱਚ ਗਿਆ, ਤਾਂ ਉਸ ਤੋਂ ਪਹਿਲਾਂ ਮੈਂ ਸਾਰੇ ਆਫਿਸਰਸ ਨੂੰ
ਕਮਿਸ਼ਨਰ ਕਾਰਪੋਰੇਸ਼ਨ ਨੂੰ ਔਰ ਕੰਸਰਨਡ ਆਫੀਸਰਸ ਨੂੰ ਉੱਥੇ ਆਰਡਰ ਦਿੱਤੇ ਕਿ ਮੌਕੇ ਤੇ ਪਹੁੰਚਣਗੇ। 1,14,00,000 ਰੁਪਇਆ ਟੈਂਡਰ ਹੋ ਗਿਆ, ਓਪਨ ਹੋ ਗਿਆ, ਕੰਮ ਸ਼ੁਰੂ ਹੋ ਗਿਆ। ਸਿਰਫ ਆ 2-4 ਦਿਨ ਸ੍ਰੀ ਅਰਦਾਸ ਮਹਾਰਾਜ ਦਾ ਪ੍ਰਕਾਸ਼ ਉਤਸਵ ਦੇ ਪ੍ਰੋਗਰਾਮਾਂ ਕਰਕੇ ਉਹ ਸਲੋ ਕੀਤਾ ਸੀ, ਲੇਕਿਨ ਉਸ ਤੋਂ ਬਾਅਦ ਜਿਹੜਾ ਉਸਨੂੰ ਸ਼ੁਰੂਆਤ ਕੀਤੀ ਜਾਵੇਗੀ। ਸੋ ਗੇਟ ਵਾਲੀ ਵੀ ਗੱਲ ਕੀਤੀ ਇਹਨਾਂ ਨੇ, ਸੈਕਿੰਡ ਉਸਦੇ ਵਿੱਚ ਕੋਈ ਲੀਗਲ ਕੋਈ ਪ੍ਰੋਬਲਮ ਨਾ ਹੋਵੇ, ਅਦਰਵਾਈਜ਼ ਬਹੁਤ ਅੱਛਾ ਗੇਟ ਬਣਾ ਕੇ ਦਿਆਂਗਾ, ਕੋਈ ਪ੍ਰੋਬਲਮ ਵਾਲੀ ਗੱਲ। ਇੱਕ ਮੈਂ ਤੁਹਾਨੂੰ ਗੱਲ ਦੱਸਣਾ ਚਾਹੁੰਦਾ, ਪੈਸੇ ਦੀ ਕੋਈ ਕਮੀ ਨਹੀਂ, ਜਿੰਨਾ ਮਰਜ਼ੀ ਪੈਸਾ ਲਓ ਸ਼ਹਿਰ ਦੇ ਵਿੱਚ ਕਿਸੇ ਵੀ ਕੰਮ ਵਾਸਤੇ, ਸਿਰਫ ਨੀਅਤ ਸਾਫ਼ ਹੋਣੀ ਚਾਹੀਦੀ ਹੈ, ਪੈਸੇ ਦੀ ਕੋਈ ਕਮੀ ਨਹੀਂ ਹੈ। ਪੈਸਾ ਤੁਸੀਂ ਜਿੰਨਾ ਕਹੋਗੇ ਸ਼ਹਿਰ ਵਾਸੀਆਂ ਦਿਆਂਗੇ। ਬੇਗਮਪੁਰੇ ਦੇ ਵਿੱਚ ਵੰਡਦਾ ਖੁਮਾਰੀਆ, ਬੇਗਮਪੁਰੇ ਦੇ ਵਿੱਚ ਵੰਡਦਾ ਖੁਮਾਰੀਆ, ਗੁਰੂ ਰਵਿਦਾਸ ਦੀਆਂ ਖੇਡਾਂ ਨੇ ਜਿਹੜਾ ਕਈ ਸਾਲ ਮੈਂ ਦੇਖ ਰਿਹਾ ਕਿ ਮੈਂ ਹਰ ਮੇਲੇ 'ਤੇ ਆਉਂਦਾ ਰਿਹਾ, ਇਹ 10ਵਾਂ ਮੇਲਾ ਜਿਹੜਾ ਮੇਰਾ ਖਿਆਲ ਹੈ ਕਿ ਪਿਛਲੇ ਮੇਲਿਆਂ ਨਾਲੋਂ 10 ਗੁਣਾ ਲੋਕ ਇੱਥੇ ਸ਼ਰਧਾ ਭਾਵਨਾ ਨਾਲ ਆਏ ਹੋਏ ਨੇ, ਔਰ ਮੈਂ ਇੰਨੀ ਭਾਵਨਾ ਔਰ ਇੰਨੀ ਸ਼ਰਧਾ ਦੇਖ ਰਿਹਾ। ਮੇਰੀਆਂ ਭੈਣਾਂ ਕਿੰਨੇ ਚਾਅ ਨਾਲ ਔਰ ਕਿੰਨੇ ਭਾਵਨਾ ਨਾਲ ਆਪਣੀ ਖੁਸ਼ੀ ਦਾ ਪ੍ਰਗਟਾਵਾ ਕਰ ਰਹੀਆਂ ਸਨ। ਮੈਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਔਰ ਉਹਨਾਂ ਨੂੰ ਅੱਜ ਦੇ ਇਸ ਸ਼ੁਭ ਮੌਕੇ 'ਤੇ ਗੁਰੂ ਮਹਾਰਾਜ ਅੱਗੇ ਅਰਦਾਸ ਕਰਦਾ ਕਿ ਮੰਦਰ, ਇਹ ਭਵਨ, ਇਹ ਸਭ ਕੁਛ ਸਭ ਤੋਂ ਮੋਹਰੇ ਹੋ ਕੇ ਸਾਡੀਆਂ ਭੈਣਾਂ ਦਾ ਹੀ ਯੋਗਦਾਨ ਹੁੰਦਾ। ਮੈਂ ਸਾਡੇ ਵਿਜੇ ਸਾਂਪਲਾ ਜੀ, ਮੇਰੇ ਵੱਡੇ ਵੀਰ, ਜਿਹੜੇ ਅੱਜ ਇਸ ਮੇਲੇ 'ਤੇ
ਆ ਕੇ ਮੁੱਖ ਮਹਿਮਾਨ ਦੇ ਤੌਰ 'ਤੇ ਸ਼ੀਤਲ ਉਗਰਾਲ ਦੇ ਬਹੁਤ ਹੀ ਪ੍ਰਿਯ ਔਰ ਬਹੁਤ ਹੀ ਇਹਨਾਂ ਦੇ ਆਪਸ ਦੇ ਵਿੱਚ ਜਿਹੜਾ ਪਿਆਰ ਹੈ ਉਹ ਪਾਰਟੀਬਾਜ਼ੀ ਤੋਂ ਬਹੁਤ ਉੱਪਰਲਾ ਪਿਆਰ ਹੈ। ਮੈਂ ਇਹਦਾ ਸਾਂਪਲਾ ਜੀ ਦਾ ਵੀ ਇੱਥੇ ਆਇਆਂ ਦਾ ਸਵਾਗਤ ਕਰਦਾ ਅਤੇ ਸਾਡੇ ਇਲਾਕੇ ਦੇ ਜਲੰਧਰ ਦੇ ਮੈਂਬਰ ਪਾਰਲੀਮੈਂਟ ਸਾਡੇ ਮੇਰੇ ਮਤਲਬ ਮੈਂ ਕਹਿ ਸਕਦਾ ਕਿ ਮੇਰੇ ਛੋਟੇ ਭਰਾ ਨੇ ਔਰ ਬਹੁਤ ਹੀ ਲੋਕਾਂ 'ਚ ਵਿਚਰਦੇ ਨੇ ਔਰ ਸਾਨੂੰ ਇਹਨਾਂ ਦੇ ਜਿੰਨੇ ਵੀ ਇਹਨਾਂ ਦੇ ਯੋਗਦਾਨ ਹੁੰਦੇ ਨੇ ਜਿੱਥੇ ਜਿੱਥੇ ਪਹੁੰਚਦੇ ਨੇ ਚਾਹੇ ਏਅਰਪੋਰਟ ਹੋਵੇ ਚਾਹੇ ਟ੍ਰੇਨ ਹੋਵੇ ਚਾਹੇ ਗਡਕਰੀ ਸਾਹਿਬ ਹੋਣ ਜਿੱਥੇ ਜਿੱਥੇ ਵੀ ਇਹ ਜਾਂਦੇ ਨੇ ਅਸੀਂ ਦੇਖਦੇ ਹਾਂ ਪੜ੍ਹਦੇ ਵੀ ਹਾਂ ਬਹੁਤ ਹੀ ਯਤਨ ਕਰਦੇ ਔਰ ਕੁਛ ਮਹੀਨੇ ਰਹਿ ਗਏ ਨੇ। ਮੈਂ ਸਮਝਦਾ ਕਿ ਇੰਨੇ ਮਹੀਨਿਆਂ ਜਿੰਨਾ ਇਹਨਾਂ ਨੇ ਕੰਮ ਕੀਤਾ ਆਉਣ ਵਾਲੇ ਸਮੇਂ 'ਚ ਤੁਸੀਂ ਇਹਨਾਂ ਨੂੰ ਮੌਕਾ ਦਿਓ। ਮੈਨੂੰ ਲੱਗਦਾ ਕਿ ਤੁਹਾਡੀ ਕੋਈ ਵੀ ਮੁਰਾਦ ਜਾਂ ਤੁਹਾਡੀ ਐਸੀ ਵੀ ਕੋਈ ਪਰੇਸ਼ਾਨੀ ਨਹੀਂ ਰਹੂਗੀ ਜਿਹੜੀ ਇਹ ਦੂਰ ਨਹੀਂ ਕਰਨਗੇ, ਕਿਉਂਕਿ ਮੈਂ ਇਹਨਾਂ ਦੇ ਸਾਹਮਣੇ ਨਹੀਂ ਕਹਿੰਦਾ, ਮੈਂ ਦੇਖਦਾ ਜੋ ਮੈਂ ਮੇਰੇ ਮਨ ਦੇ 'ਚ ਹੈ ਮੈਂ ਉਹ ਬੋਲ ਰਿਹਾ ਕਿ ਜਿਸ ਤਰ੍ਹਾਂ ਇਹ ਮਿਹਨਤ ਕਰਦੇ ਬਹੁਤ ਘੱਟ ਲੋਕ ਨੇ। ਸਾਬਲਾ ਜੀ ਦਾ ਤਾਂ ਕੋਈ ਮੁਕਾਬਲਾ ਨਹੀਂ ਹੈ, ਕੋਈ ਵੀ ਚਲਾ ਜਾਵੇ ਇਹਨਾਂ ਦੇ ਦਰਬਾਰ 'ਚ ਕਿਸੇ ਵੀ ਪਾਰਟੀ ਦਾ ਹੋਵੇ ਕਿਸੇ ਵੀ ਹੁਸ਼ਿਆਰਪੁਰ ਦਾ ਹੋਵੇ ਚਾਹੇ ਪਗਾੜੇ ਦਾ ਹੋਵੇ ਚਾਹੇ ਜਲੰਧਰ ਦਾ ਹੋਵੇ, ਇਹਨਾਂ ਨੇ ਦਿਲ ਖੋਲ੍ਹ ਕੇ ਉਹਦੀ ਮਦਦ ਕਰਨੀ, ਸੱਚੇ ਦਿਲ ਨਾਲ ਮਦਦ ਕਰਨੀ ਹੈ। ਬਹੁਤ ਚਾਵਾਂ ਔਰ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ ਛੋਟਾ ਵੀਰ MLA ਸ਼ੀਤਲ ਉਂਗਰਾਲ ਔਰ ਇਹਨਾਂ ਦੀ ਸਾਰੀ ਜਿਹੜੀ ਟੀਮ ਹੈ ਪਿਛਲੇ 3-4 ਸਾਲ ਤੋਂ ਲਗਾਤਾਰ ਗੁਰੂ ਮਹਾਰਾਜ ਦੇ ਦਿਨ ਦਾ ਆਯੋਜਨ ਕਰਦੀ ਆ ਰਹੀ ਹੈ ਔਰ ਮੈਂ ਦੇਖ ਰਿਹਾ ਕਿ ਹਰ ਸਾਲ ਉਹਦੇ ਵਿੱਚ ਕੁਛ ਨਾ ਕੁਛ ਜਿਹੜੀ ਪਿਛਲੀਆਂ ਕਮੀਆਂ ਰਹਿ ਜਾਂਦੀਆਂ ਉਹਨੂੰ ਅਗਲੇ ਸਾਲ ਕਵਰ ਕੀਤਾ ਜਾਂਦਾ ਔਰ ਬਿਹਤਰ ਜਨਮ ਦਿਨ ਮਨਾਉਣ ਦੀ ਬਿਹਤਰ ਇਹ ਪ੍ਰੋਗਰਾਮ ਕਰਨ ਦੀ ਜਿਹੜੀ ਕੋਸ਼ਿਸ਼ ਹੈ ਸਾਥੀਆਂ ਵੱਲੋਂ ਕੀਤੀ ਜਾਂਦੀ ਹੈ ਬੜੀ ਕਾਬਿਲੇ ਤਾਰੀਫ ਹੈ ਔਰ ਜਦੋਂ ਜਦੋਂ ਵੀ ਕੋਈ ਸਮਾਜ ਲਈ ਚੰਗਾ ਕੰਮ ਕੀਤਾ ਜਾਂਦਾ ਤਾਂ ਸਾਰਾ ਸਮਾਜ ਆ ਜਿਹੜਾ ਉਹਦੀ ਸ਼ਲਾਘਾ ਕਰਦਾ ਉਹਦੀ ਪ੍ਰਸ਼ੰਸਾ ਕਰਦਾ। ਸੋ ਮੈਂ ਸਮਝਦਾ ਕਿ ਅੱਜ ਦਾ ਇਹ ਜਿਹੜਾ ਦਿਨ ਹੈ ਇਹਨੂੰ ਚਾਰ ਚੰਨ ਲਾਉਣ ਦੇ ਲਈ ਪੂਰੀ ਕਮੇਟੀ ਨੇ ਬੜੀ ਮਿਹਨਤ ਕੀਤੀ ਹੈ, ਸਾਰੇ ਪਰਿਵਾਰ ਨੇ ਮਿਹਨਤ ਕੀਤੀ ਹੈ, ਰਾਜਨ ਉਂਗਰਾਲ ਨੇ ਮਿਹਨਤ ਕੀਤੀ ਹੈ, ਸਾਰੇ ਭਰਾਵਾਂ ਨੇ ਮਿਹਨਤ ਕੀਤੀ ਹੈ। ਸੋ ਜਿਹੜੇ ਜਿਹੜੇ ਵੀ ਲੋਕ ਗੁਰੂ ਮਹਾਰਾਜ ਦੇ ਲਈ ਕੰਮ ਕਰਦੇ ਆ, ਗੁਰੂ ਮਹਾਰਾਜ ਕਿਸੇ ਦਾ ਵੀ ਹਿੱਸਾ ਜਿਹੜਾ ਉਹ ਨਹੀਂ ਰੱਖਦੇ, ਹਰ ਇੱਕ ਨੂੰ ਜਿਹੜਾ ਉਹਨਾਂ ਦਾ ਆਸ਼ੀਰਵਾਦ ਜਿਹੜਾ ਉਹ ਦਿੰਦੇ ਆ। ਔਰ ਬਹੁਤ ਵੱਡੇ ਵੱਡੇ ਲੀਡਰ ਅੱਜ ਸਾਡੇ ਵਿਜੇ ਸਾਂਪਲਾ ਜੀ, ਬਾਊ ਸ਼ੀਤਲ ਵਿੱਚ ਜੀ, ਹੁਣੇ ਹੁਣੇ ਸਾਡੇ ਮੰਤਰੀ ਸਾਹਿਬ ਬਲਕਾਰ ਸਿੰਘ ਜੀ, ਬ੍ਰਹਮ ਸ਼ੰਕਰ ਜਿੰਪਾ ਜੀ ਇੱਥੋਂ ਹੋ ਕੇ ਗਏ ਆ, ਭੈਣ ਜੀ ਰਾਜਵਿੰਦਰ ਥਿਆੜਾ, ਸਾਡੇ ਜ਼ਿਲ੍ਹਾ ਪ੍ਰਧਾਨ ਬੈਠੇ ਆ ਅੰਮ੍ਰਿਤਪਾਲ ਜੀ, ਅਸ਼ਵਨੀ ਅਗਰਵਾਲ ਸਾਹਿਬ ਬੈਠੇ ਆ ਔਰ ਬਹੁਤ ਸਾਰੇ ਸਾਥੀ, ਦਿਨੇਸ਼ ਢਾਲ ਜੀ ਵੀ ਆਏ ਸੀ, ਪੂਰੀ ਦੂਸਰੇ ਸਾਥੀ ਪਵਨ ਟੀਨੂ ਜੀ ਵੀ, ਚੰਨੀ ਸਾਹਿਬ, ਦੂਸਰੀਆਂ ਪਾਰਟੀਆਂ ਦੇ ਵੀ ਲੋਕ ਆਏ ਸੀ। ਮੈਂ ਸਮਝਦਾ ਕਿ ਇੱਕ ਸਾਂਝੀ ਵਾਲਤਾ ਦਾ ਪ੍ਰੋਗਰਾਮ ਹੈ, ਇਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਰਾਜਨੀਤੀ ਨਹੀਂ, ਹਰ ਇੱਕ ਪਾਰਟੀ ਨੂੰ ਹਰ ਇੱਕ ਸਮਾਜ ਨੂੰ ਜਿਹੜਾ ਗੁਰੂ ਮਹਾਰਾਜ ਨੇ ਜਿਹੜੀਆਂ ਸਿੱਖਿਆਵਾਂ ਦਿੱਤੀਆਂ ਸਾਨੂੰ ਉਹਨਾਂ ਸਿੱਖਿਆਵਾਂ 'ਤੇ ਚੱਲਦੇ ਹੋਇਆ ਆਪਸੀ ਜਿਹੜੇ ਭੇਦਭਾਵ ਹੈ, ਜਾਤ ਪਾਤ ਆਪਸੀ ਜਿਹੜੇ ਆ ਉਹਨਾਂ ਤੋਂ ਉੱਪਰ ਉੱਠ ਕੇ
ਗੁਰੂ ਮਹਾਰਾਜ ਦੀਆਂ ਸਿੱਖਿਆਵਾਂ ਨੂੰ ਆਪਣੇ ਜੀਵਨ ਦੇ ਵਿੱਚ ਅਪਣਾਉਣਾ ਚਾਹੀਦਾ। ਏਅਰਪੋਰਟ ਜਿਹੜਾ ਸਾਂਪਲਾ ਸਾਹਿਬ ਦੇ ਕੋਸ਼ਿਸ਼ਾਂ ਨਾਲ ਏਅਰਪੋਰਟ ਦੀ ਜਿਹੜੀ ਸ਼ੁਰੂਆਤ ਹੋਈ ਸੀ ਆਦਮਪੁਰ, ਜਿਹੜਾ ਕਿ ਕੋਵਿਡ ਤੋਂ ਬਾਅਦ ਜਿਹੜਾ ਬੰਦ ਸੀ, ਉਹਦਾ ਉਪਰਾਲਾ ਕਰਕੇ ਜਿਹੜਾ ਏਅਰਪੋਰਟ ਵੀ ਦੁਬਾਰਾ ਰੈਨੋਵੇਟ ਹੋਇਆ। 325 ਕਰੋੜ ਰੁਪਈਆ ਏਅਰਪੋਰਟ 'ਤੇ ਲੱਗਾ, ਉਹਦਾ ਟਰਮੀਨਲ ਨਵਾਂ ਬਣਿਆ, ਉਹਦਾ ਉਦਘਾਟਨ ਵੀ ਹੈ ਜਿਹੜਾ 2 ਮਾਰਚ ਨੂੰ ਹੋਣ ਜਾ ਰਿਹਾ। ਸੋ ਬੜੀ ਖੁਸ਼ੀ ਦੀ ਗੱਲ ਹੈ ਜਲੰਧਰ ਨਿਵਾਸੀਆਂ ਦੇ ਲਈ। ਔਰ ਇਹ ਮੰਗ ਵੀ ਜਿਹੜੀ ਲੰਬੀ ਚੱਲ ਰਹੀ ਹੈ ਕਿ ਏਅਰਪੋਰਟ ਦਾ ਜਿਹੜਾ ਨਾਮ ਹੈ ਇਹ ਗੁਰੂ ਰਵਿਦਾਸ ਮਹਾਰਾਜ ਦੇ ਨਾਮ 'ਤੇ ਰੱਖਿਆ ਜਾਵੇ। ਇਹਦੇ ਲਈ ਸਾਂਪਲਾ ਸਾਹਿਬ, ਤੁਸੀਂ ਸਾਨੂੰ, ਤੁਸੀਂ ਸੀਨੀਅਰ ਹੋ, ਤੁਸੀਂ ਇਹਦੇ ਸਾਨੂੰ ਦਿਸ਼ਾ ਨਿਰਦੇਸ਼ ਜ਼ਰੂਰ ਦਿਓ ਕਿ ਅਸੀਂ ਰਲ ਮਿਲ ਕੇ ਇਸ ਕੰਮ ਨੂੰ ਸਿਰੇ ਚੜ੍ਹਾ ਸਕੀਏ, ਕਿਉਂਕਿ ਅਗਰ ਗੁਰੂ ਮਹਾਰਾਜ ਦੇ ਨਾਮ 'ਤੇ ਏਅਰਪੋਰਟ ਚੱਲੇਗਾ ਤਾਂ ਉਹਦੇ 'ਚ ਸਾਰੀ ਸੰਗਤ ਪੂਰੇ ਦੁਆਬੇ ਦੇ ਵਿੱਚ ਇੱਕ ਬੜਾ ਵਧੀਆ ਮੈਸੇਜ ਹੈ ਗੁਰੂ ਮਹਾਰਾਜ ਦਾ ਜਿਹੜਾ ਜਾਏਗਾ। ਅੱਜ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ 647ਵਾਂ ਪ੍ਰਗਟ ਦਿਵਸ ਪੂਰੀ ਦੁਨੀਆ ਦੇ ਵਿੱਚ ਜਿੱਥੇ ਜਿੱਥੇ ਵੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਲੇਵਾ ਬੈਠੇ ਨੇ ਬੜੀ ਧੂਮਧਾਮ ਦੇ ਨਾਲ ਮਨਾ ਰਹੇ ਨੇ। ਪਿਛਲੇ 2-3 ਦਿਨਾਂ ਤੋਂ ਲਗਾਤਾਰ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਫੰਕਸ਼ਨ ਹਰ ਰੂਪ ਦੇ ਵਿੱਚ, ਚਾਹੇ ਉਹ ਸ਼ੋਭਾ ਯਾਤਰਾ ਦੇ ਰੂਪ 'ਚ, ਕੀਰਤਨ ਦਰਬਾਰ ਦੇ ਰੂਪ 'ਚ, ਚਾਹੇ ਉਹ ਕਿਸੇ ਵੀ ਰੂਪ 'ਚ ਗੁਰਦੁਆਰਿਆਂ ਦੇ ਵਿੱਚ ਰੂਪ 'ਚ, ਮੰਦਰਾਂ ਦੇ ਰੂਪ 'ਚ, ਸ਼ੋਭਾ ਯਾਤਰਾ ਦੇ ਰੂਪ 'ਚ, ਹਰੇਕ ਤਰੀਕੇ ਨਾਲ ਹਰੇਕ ਨੇ ਆਪਣੀ ਆਪਣੀ ਸਮਰੱਥਾ ਦੇ ਨਾਲ ਆਪਣਾ ਯੋਗਦਾਨ ਪਾ ਰਹੇ ਨੇ। ਔਰ ਗੁਰੂ ਰਵਿਦਾਸ ਮਹਾਰਾਜ ਜੀ ਨੇ ਸਾਡੇ ਲਈ ਜਿਹੜੀ ਅੱਜ ਅਸੀਂ ਕਹਿ ਸਕਦੇ ਹਾਂ ਕਿ ਜਿਹੜੀ ਇੱਕ ਕ੍ਰਾਂਤੀਕਾਰੀ ਸੋਚ ਗੁਰੂ ਰਵਿਦਾਸ ਮਹਾਰਾਜ ਜੀ ਦੀ ਸੀ, ਔਰ ਉਹਦਾ ਸਦਕਾ ਅੱਜ ਅਸੀਂ ਬਹੁਤ ਵੱਡੇ ਉੱਚ ਪਦਵਾ 'ਤੇ ਵੀ ਬੈਠੇ ਹਾਂ, ਕਿਉਂਕਿ ਉਸੇ ਹੀ ਸੋਚ ਨੂੰ ਅੱਗੇ ਡਾਕਟਰ ਅੰਬੇਡਕਰ ਜੀ ਨੇ ਉਹਨੂੰ ਕਾਮਲੀ ਜਾਮਾ ਪਹਿਨਾਉਣ ਦੇ ਲਈ ਸੰਵਿਧਾਨ 'ਚ ਲਿਖਿਆ, ਔਰ ਉਹਦਾ ਸਦਕਾ ਹੀ, ਚਾਹੇ ਮੈਂ ਹਾਂ, ਚਾਹੇ ਸ਼ੀਤਲ ਉਮਰਾਲ ਹੈ, ਚਾਹੇ ਸੁਸ਼ੀਲ ਜੀ ਹੈ, ਰਿੰਕੂ ਜੀ, ਅਸੀਂ ਸਾਰੇ ਕਿਸੇ ਪਦਵੀਆਂ 'ਤੇ ਬੈਠੇ ਹਾਂ ਅਤੇ ਗੁਰੂ ਰਵਿਦਾਸ ਮਹਾਰਾਜ ਜੀ ਦੀ ਸੋਚ ਕਹਿ ਸਕਦੇ ਹਾਂ ਔਰ ਡਾਕਟਰ ਅੰਬੇਡਕਰ ਦੀ ਕਲਮ ਦਾ ਸਦਕਾ ਹੀ ਹੈ ਕਿ ਅੱਜ ਅਸੀਂ ਕਿਤੇ ਨਾ ਕਿਤੇ ਪਦਵੀਆਂ ਦੇ ਉੱਤੇ ਬੈਠੇ ਹਾਂ। ਮਾਣਯੋਗ ਸ਼੍ਰੀ ਸ਼ੀਤਲ ਉਮਰਾਲ ਜੀ, ਵਿਧਾਇਕ ਇਸ ਹਲਕੇ ਦੇ, ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਬਹੁਤ ਸ਼ਾਨਦਾਰ ਪ੍ਰੋਗਰਾਮ ਸਾਰੀਆਂ ਮਾਵਾਂ ਭੈਣਾਂ ਨੌਜਵਾਨਾਂ ਨੂੰ ਇਕੱਠੇ ਕਰਕੇ। ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦਾ ਸੰਦੇਸ਼ ਏਕਤਾ, ਭਾਈਚਾਰਕ ਅਤੇ ਮੁਹੱਬਤ ਦਾ ਪੈਗਾਮ ਦਿੰਦਾ, ਸਾਨੂੰ ਸਭ ਨੂੰ ਇਕੱਠੇ ਕਰਦਾ। ਸਾਧ ਸੰਗਤ ਮਿਲ ਰਹੀ ਹੈ ਮਾਧੋ ਜੈਸੇ ਮਤ ਪੰਖੀ, ਸਾਧ ਸੰਗਤ ਨੂੰ, ਸਾਰੀ ਮਾਨਵਤਾ ਨੂੰ ਇਕੱਠੇ ਕਰਦਾ ਅਤੇ ਮਿਠਾਸ ਪੈਦਾ ਕਰਨਾ, ਸ਼ਰਧਾ ਪੈਦਾ ਕਰਨਾ, ਸ਼ਹਿਦ ਪੈਦਾ ਕਰਨਾ, ਇਹ ਗੁਰੂ ਰਵਿਦਾਸ ਮਹਾਰਾਜ ਦੀ ਸੋਚ ਹੈ। ਫਿਰੋਜ਼ਪੁਰ ਮੇਂ ਮੋਗਾ ਰੋਡ ਪਰ ਸਰਕਾਰ ਕੀ ਤਰਫ ਸੇ PGI ਸੈਟੇਲਾਈਟ ਸੈਂਟਰ ਬਣਨੇ ਜਾ ਰਹਾ ਹੈ, ਜਿਸਕਾ ਉਦਘਾਟਨ ਸਮਾਰੋਹ ਦੇਸ਼ ਕੇ ਪ੍ਰਧਾਨ ਮੰਤਰੀ ਨਰੇਂਦਰ ਮੋਦੀ ਜੀ ਨੇ ਵੀਡੀਓ ਕਾਨਫਰੰਸ ਕਰ ਕੀਆ। ਸੈਟੇਲਾਈਟ ਸੈਂਟਰ 100 ਬੈੱਡ ਕਾ ਬਣਨੇ ਜਾ ਰਹਾ ਹੈ, ਜਿਸਕਾ ਮਾਡਲ ਬਣਕਰ ਵੀ ਤਿਆਰ ਹੋ ਗਿਆ ਹੈ ਔਰ ਇਸਕਾ ਨਿਰਮਾਣ ਕਾਰਿਆ ਚੱਲ ਰਹਾ ਹੈ। ਇਸਸੇ ਆਸ ਪਾਸ ਕੇ ਸ਼ਹਿਰੋਂ ਕੇ ਲੋਗੋ ਕੋ ਫਾਇਦਾ ਮਿਲੇਗਾ। ਤੋ ਵਹੀ ਉਦਘਾਟਨ ਸਮਾਰੋਹ ਮੇਂ ਪਹੁੰਚੇ ਭਾਜਪਾ ਨੇਤਾ ਰਾਣਾ ਗੁਰਮੀਤ ਸਿੰਘ ਸੋਢੀ ਨੇ ਕਿਹਾ ਕਿ ਇਸ ਸੈਟੇਲਾਈਟ ਸੈਂਟਰ ਕਾ ਉਦਘਾਟਨ ਕਰਨੇ ਕੇ ਲੀਏ ਪਹਿਲੇ ਵੀ ਦੇਸ਼ ਕੇ ਮਾਨਨੀਯ ਪ੍ਰਧਾਨ ਮੰਤਰੀ ਨਰੇਂਦਰ ਮੋਦੀ ਜੀ ਪਹੁੰਚੇ ਥੇ। ਉਨ੍ਹਾਂ ਕਿਹਾ ਕਿ ਕੁਛ ਸ਼ਰਾਰਤੀ ਲੋਗੋ ਨੇ ਇਸ ਉਦਘਾਟਨ ਸਮਾਰੋਹ ਮੇਂ ਅੜਚਨ ਡਾਲਨੇ ਕੀ ਕੋਸ਼ਿਸ਼ ਕੀ, ਜਿਸਕੇ ਕਾਰਨ ਉਦਘਾਟਨ ਹੋਣੇ ਮੇਂ ਦੇਰੀ ਹੋਈ।
लेकिन माननीय नरेंद्र मोदी जी ने वीडियो कॉन्फ्रेंस कर इसका उद्घाटन किया है। इससे सभी इलाकावासियों को इसका लाभ मिलेगा। इस अवसर पर फिरोजपुर के डिप्टी कमिश्नर राजेश धीमान, एसएसपी फिरोजपुर मैडम सौम्या मिश्रा और फिरोजपुर के गणमान्य लोगों के अलावा भाजपा कार्यकर्ता इस उद्घाटन समारोह में पहुंचे। फिरोजपुर से हलचल के लिए मनजीत सिंह की रिपोर्ट। ਉਹਨੇ ਅੱਜ ਬਾਰਡਰ ਏਰੀਏ ਦੇ ਵਿੱਚ ਸਾਨੂੰ ਪੀ ਜੀ ਆਈ ਦਾ ਜਿਹੜਾ ਇਹ ਨਿਰਮਾਣ ਸ਼ੁਰੂ ਹੋਇਆ, ਇਹ ਕੰਮ ਸ਼ੁਰੂ ਹੋਇਆ, ਇਹਦਾ ਨੀਂਹ ਪੱਥਰ ਰੱਖਿਆ ਗਿਆ। ਮੈਂ ਸੋਚਦਾ ਕਿ ਇਸ ਇਲਾਕੇ ਦੇ ਲੋਕਾਂ ਨੂੰ, ਖਾਸ ਤੌਰ 'ਤੇ ਬਾਰਡਰ ਦੀ ਪੱਟੀ ਨੂੰ, ਇਹਦਾ ਬਹੁਤ ਇੱਕ ਵੱਡਾ ਫਾਇਦਾ ਹੋਏਗਾ। ਗਰੀਬਾਂ ਦੇ ਇਲਾਜ ਵਾਸਤੇ ਪੈਸਾ ਬਚੇਗਾ, ਸਮੇਂ ਬਚੇਗਾ, ਔਰ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਇਸ ਇਲਾਕੇ ਬਾਰੇ ਸੋਚਿਆ। ਚੜ੍ਹਦੀ ਕਲਾ ਸਪੋਰਟਸ ਕਲੱਬ ਕੀ ਔਰ ਸੇ ਦੁਸਹਿਰਾ ਗਰਾਊਂਡ ਚੰਡਿਆਲਾ ਗੁਰੂ ਮੇਂ 8वां वार्षिक फुटबॉल टूर्नामेंट करवाया गया। इस टूर्नामेंट में 65 वर्षीय बुजुर्ग ने मोटरसाइकिल पर 3 नौजवानों को बैठाकर अपने कानों के साथ रस्सी बांधकर उन्हें खींचा। इस अवसर पर चढ़दी कला स्पोर्ट्स क्लब के सदस्य आजाद सिंह विरक और शहरवासियों ने हमारी टीम को बताया कि पंजाब से अलग अलग जगहों से आई 32 टीमों में फुटबॉल मैच करवाया गया। उन्होंने बताया कि विजेता रही पहले स्थान पर आने वाली टीम को 35,000, दूसरे स्थान पर आने वाली टीम को 25,000 रुपये और ट्रॉफी देकर सम्मानित किया गया। वहीं उन्होंने कहा कि एनआरआई भाइयों और शहरवासियों के सहयोग से 8वां वार्षिक फुटबॉल टूर्नामेंट करवाया गया। उन्होंने कहा कि नौजवानों को नशों से दूर रखने के लिए ये पहलकदमी जारी रहेगी। वहीं उन्होंने कैबिनेट मंत्री से मांग की कि नौजवान खिलाड़ियों के लिए स्टेडियम भी बनाया जाना चाहिए ताकि खिलाड़ी खेलों की तरफ ध्यान देकर अपना और अपने देश का नाम रोशन कर सकें। तो वहीं इस मौके पर चढ़दी कला स्पोर्ट्स क्लब की ओर से आए हुए मुख्य अतिथियों को स्मृति चिन्ह देकर सम्मानित किया गया। इस अवसर पर कैबिनेट मंत्री हरभजन सिंह ईटीओ के भाई सुखविंदर सिंह, सतेंद्र सिंह मार्केट कमेटी के चेयरमैन सूबेदार छनाक, शहरी प्रधान सरबजीत सिंह डिम्पी, शिरोमणि अकाली दल नेता सविंदर सिंह चंदी, संत शिरोमणि अकाली दल शहरी प्रधान स्वरूप सिंह, कवि दविंदर सिंह भोला के अलावा शहरवासी मौजूद रही। जंडियाला गुरु से हलचल के लिए अश्विनी शर्मा की रिपोर्ट। ये 8वां सालाना फुटबॉल टूर्नामेंट जिहड़ा है वो जंडियाला गुरु की खेड ग्राउंड के उत्ते अज खेडिया जा रहा है जी। ਅਤੇ ਉਹ ਸ਼ਿਰਕਤ ਕੀਤੀ ਹੈ ਅਤੇ ਪਹਿਲਾ ਇਨਾਮ ਇਹਦਾ ਜਿਹੜਾ ਹੈ ਉਹ 35,000 ਰੁਪਇਆ ਅਤੇ ਦੂਸਰਾ ਇਨਾਮ ਜਿਹੜਾ 25,000 ਰੁਪਇਆ ਸਾਡੇ ਕਲੱਬ ਵੱਲੋਂ ਚੜ੍ਹਦੀ ਕਲਾ ਫੁੱਟਬਾਲ ਕਲੱਬ ਹੈ ਜੀ ਉਹਦੇ ਵੱਲੋਂ ਇਹ ਪਲੇਅਰਾਂ ਨੂੰ ਦਿੱਤਾ ਜਾਊਗਾ। ਸਿੰਘ ਮੈਂ ਚੜ੍ਹਦੀ ਕਲਾ ਫੁੱਟਬਾਲ ਕਲੱਬ ਦਾ ਵਾਈਸ ਪ੍ਰੈਜੀਡੈਂਟ ਹੈ ਜੀ ਅਤੇ ਅਸੀਂ ਇੱਥੇ ਆਪਣੇ ਸ਼ਹਿਰ ਦੇ ਵਿੱਚ 8ਵਾਂ ਜਿਹੜਾ ਸਾਲਾਨਾ ਟੂਰਨਾਮੈਂਟ ਫੁੱਟਬਾਲ ਦਾ ਕਰਵਾ ਰਹੇ ਹਾਂ ਜੀ ਜਿਹਦਾ ਅੱਜ ਫਾਈਨਲ ਡੇ ਹੈ ਅਤੇ ਸਾਡਾ ਹੁਣ ਕੁਛ ਮਿੰਟ ਬਾਅਦ ਜਿਹੜਾ ਫਾਈਨਲ ਮੈਚ ਜੰਡਿਆਲਾ ਗੁਰੂ ਅਤੇ ਇੱਕ ਬਾਹਰ ਦੀ ਟੀਮ ਦੇ ਵਿਚਕਾਰ ਹੋ ਰਿਹਾ ਉਹਦੇ ਵਾਸਤੇ ਤਿਆਰੀ ਕੀਤੀ।